लैके इस चीज़ को लैके जोड़ा है वो लगातार लोगों को डराया धमकाया जा रहा साड़ी इस करके संयुक्त मोर्चे ने फैसला किया कि पंजाब के जाके दुकाना जी खुलाइया जा लोगों जी अंदर दहशत पी है डर पे उन्होंने तोड़िया जाए तो लोगों को जोड़ा है वह बाहर क्या जाए। हाँ असं ये नहीं कहें कि बीमारी नहीं है पर जे असी ये चाहते हैं जे सरकार ये कहती है भी करोना बहुत भैड़ी बीमारी असं समझते भैड़ी बीमारी असं अंदर बहन तैयार हाँ सू चा नहीं चढ़ा साढ़े सारे के मूँह के उत्ते लाए हुए डरते हैं ना मतलब असं चाहते हैं लॉकडाउन ला दें जेकर जेकर दुकानदार दुकाना तो कहते नहीं खोलते प्रशासन के कहते बंद रखते फिर उनके अगे आने वाला समा की लियाओगे वो असं तो प्रेर ही सकते आवाज ही उठा सकते हैं जे वो दुकानदार साढ़ा सहयोग नहीं देंगे फिर असं जबरी तो किसी तो खुलवा नहीं सकते। अज 8 तरीक नूं किसानां वल्लों दुकानदारां नूं दुकानां खोलण दी कॉल दित्ती गई सी ते पंजाब विच वख-वख थावां ते किसान दुकानदारां नूं दुकानां खोलण दी अपील करदे दिखाई दित्ते। अज मुक्तसर साहिब विच वी किसान आगुआं दी अगवाई हेठ किसानां ने शहर विच मार्च कढ़िया ते पंजाब ते मोदी सरकार विरुद्ध जम के नारेबाजी कीती ते दुकानदारां नूं अपणियां दुकानां खोलण दी अपील कीती। उन्हां कहा कि किसानां लई पास कीते तीन बिल कल्ले किसानां लई नहीं सगों ए बिल दुकानां नूं वी खत्म कर देणगे। की नाम है जी? बलविंदर सिंह मेरा नाम है बलविंदर सिंह खांडे वाला मैं कृषि किसान यूनियन का की कारण की है अज जो थोड़े वालों प्रोटेस्ट कर रहे किया जा रहा है लंबे समय तो जी सेंटर सरकार है वो आम लोगों का जो जीना दुब्बर किया तीन कानून जोड़े बना के लेंदे है जिदे सारा सिस्टम है साडा तहश नहश हो जाना है वो कला किसानों का ही नुकसान नहीं है वो मजदूरों का भी है दुकानदारों का भी है इतों तक कि मोची जुतियां कढ़ने वाले जेडे साढ़े बच्चों की जी पढ़ाई का वो बुरा हाल है सरकार कहती है जी भी वो स्कूल बंद कर दिए जान पर ठेकों के उत्ते उस तरह जो रात में लाइन लगे रहेंदियाँ ठेके सारी रात सारा दिन खुले रहते हैं साड़ी जी अज की ये मंग अज का जो प्रोटेस्ट है वो ये है कि जोड़ा लॉकडाउन चल रहा है जिदे नाल छोटिया दुकानदारियां जड़ियाँ वो बिल्कुल तबाह हो जाए जे छोटी दुकानदारी तबाह होंगी है उन्होंने नाल लगे हुए जोड़े मजदूर आ दुकानदार लगे हुए मजदूर बच्चे है जोड़े उन्होंने रोजगार रुजगार भी जाने हैं तो सारा सिस्टम है जोड़ा साडा पंजाब का ही नहीं हिंदुस्तान का तहश नहश हो इस करके अज साडा संयुक्त मोर्चे वालों फैसला है कि इस लॉकडाउन तोड़ते हुए असं ऐलान करांगे कि दुकाना जड़ियाँ अज तो बाद जो खुलिया रहनिया साड़ी ये सरकार तो मंग है भी जे वो दुकाना साढ़े इस प्रोटेस्ट से खोल देंगे तो ठीक है नहीं तो जो होर भी तिखे रूप के संघर्ष किए जाए। सर अच्छे जो दुकानदार वालों तुम्हें कोई समर्थन दिता गया? देखो दुकानदार ने जो समर्थन ये है कल असं बुलाए से वो उन्होंने कल डीसी के नाल जोड़ा है मीटिंग हो गई सी उन्होंने जी सैटिस्फैक्शन होगी उ पर किन्ने दुकानदार से जे मेन मेन जे होलसेलर जिन्होंने आप वे दुकानदार कह सकते मतलब जोड़ा व्यापार मंडल व्यापारी जोड़े व्डे व्यापारी है जोड़े वो कि सू दसो भी कि रेहड़ी वाले सद्या कि मोची में सद्या कि रक्षे वाले सद्या कि छोटी दुकानदारी कि सद्या एक भी नहीं राज डीसी वालों बयान दिता गया भी जी 9 तो लैके 3 बजे तक सोमवार तो दुकाना जी खोलिया जाएगियाँ तुम वो फैसले किमें देख रहे हो? देखो चंगी गल है फैसला वधिया हो गया पर जिहड़ा हैगा लॉकडाउन जिहड़ा अज दा हैगा वो सनिचर दे ऐतवार नूं की है फिर जे सनिचरवार नूं खुल जाण तां फिर की हैगा पर जे असीं इह चाहुंदे आ जे सरकार इह कहिंदी है भी करोना बहुत भैड़ी बीमारी असीं समझदे भैड़ी बीमारी असीं अंदर बहन नूं तैयार हाँ सानूं कोई चा नहीं चढ़ा साढ़े सारिआं दे मूँह दे उत्ते लाए हुए डरदे हैं ना मतलब असीं चाहुंदे आ लॉकडाउन ला दें दसों दिन आना नहीं महीनों का ला दें 2 महीने का ला दें साढ़े सारे मजदूरों के साढ़े किसानों के साढ़े होर लोगों के घर राशन दिता जाए साढ़े बच्चों का पढ़ने का प्रबंध किया जाए साडा जिहड़ा होर सिस्टम आ उहनूं सुधारिया जाए ला लैण लॉकडाउन। हुण की मंग करदे हो? असीं तां इहो मंग करदे हां जिहड़ा लॉकडाउन आ तोड़ना चाहीदा तां कि जिहड़ा हैगा छोटियां दुकानदारियां वड्डियां दुकानदारियां वी नाल उहनां दा रुजगार चलदा रहे। पिछले लॉकडाउन के भी लोग भुखे मरे है 3 मिनट स्कूलों के जोड़ा है वो बुरा हाल होया पढ़ाइया का जे इस तरह लॉकडाउन चलता रहा गरीबों के बच्चे की कोई बच्चा नहीं पढ़ूगा जी।
ਮੇਰਾ ਨਾਮ ਜਸਵਿੰਦਰ ਸਿੰਘ ਚਪੇਰਵਾਲੀ ਹੈ ਜੀ। ਕੀ ਕਾਰਨ ਹੈਗਾ ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ? ਪ੍ਰੋਟੈਸਟ ਇਸ ਕਰਕੇ ਕੀਤਾ ਜਾ ਰਿਹਾ ਵੀ ਜਿਹੜੀਆਂ ਦੁਕਾਨਾਂ ਬੰਦ ਨੇ, ਜਿਹੜਾ ਸਰਕਾਰ ਨੇ ਲੋਕਡਾਊਨ ਹੈ, ਅਸੀਂ ਸਮਝਦੇ ਕਿ 86 ਲੋਕਡਾਊਨ ਜੀ ਇਹ ਦੇਖੋ, ਅਸੀਂ ਕਹਿੰਦੇ ਕਿ ਸਰਕਾਰ ਜੇ ਸਮਝਦੀ ਹੈ ਕਿ ਜ਼ਰੂਰੀ ਹੈ ਤਾਂ ਸਰਕਾਰ ਨੂੰ ਘੱਟੋ ਘੱਟ ਜਿਹੜੇ ਗਰੀਬ ਲੋਕ ਹੈ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ। ਹੁਣ ਤੁਸੀਂ ਦੇਖੋ ਅਮੈਰੀਕਾ ਵਰਗੇ ਦੇਸ਼ ਹੈ, ਕਨੇਡਾ ਵਰਗੇ ਦੇਸ਼ ਹੈ, ਉਹਨਾਂ ਨੇ ਆਪਣੀ ਜੀ ਡੀ ਪੀ ਦਾ, ਯਾਨੀ ਜੇ 100 ਰੁਪਈਆ ਕੋਲ ਉਹਨਾਂ ਦੀ ਆਮਦਨ ਹੈ ਨਾ, ਤਾਂ 20 ਰੁਪਈਏ ਉਹਨਾਂ ਨੇ ਲੋਕਾਂ ਦੇ ਖਾਤਿਆਂ ਦੇ ਵਿੱਚ ਲੋਕਾਂ ਵਾਸਤੇ ਸਿਹਤ ਸਹੂਲਤਾਂ ਵਾਸਤੇ ਲਾਏ, ਅਤੇ ਸਾਡੀ ਸਰਕਾਰ ਨੇ 3% ਵੀ ਨਹੀਂ। ਹੁਣ ਜੇ ਸਰਕਾਰ ਇੰਨੀ ਸੰਸੀਅਰ ਹੋਵੇ ਤਾਂ ਤੁਸੀਂ ਦੇਖੋ ਵੀ ਸਿਹਤ ਸਹੂਲਤਾਂ ਦਾ ਅੱਜ ਹਾਲ ਕੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰੀ ਹਸਪਤਾਲ ਨਹੀਂ ਹੈ, ਜੇ ਹਸਪਤਾਲ ਹੈ ਤਾਂ ਉੱਥੇ ਡਾਕਟਰ ਨਹੀਂ ਹੈ, ਡਾਕਟਰ ਹੈ ਤਾਂ ਦਵਾਈਆਂ ਨਹੀਂ ਹੈ, ਵੈਂਟੀਲੇਟਰ ਨਹੀਂ ਹੈ, ਆਕਸੀਜਨ ਨਹੀਂ ਹੈ, ਬੈੱਡ ਨਹੀਂ ਹੈ, ਯਾਨੀ ਸਰਕਾਰ ਸੀਰੀਅਸ ਨਹੀਂ। ਹੁਣ ਕਿਊਬਾ ਇੱਕ ਛੋਟਾ ਜਿਹਾ ਦੇਸ਼, ਚਿੜੀ ਦੇ ਪਹੁੰਚੇ ਜਿੱਡਾ ਦੇਸ਼ ਸਾਡੇ ਮੁਕਾਬਲੇ, ਉੱਥੇ 200 ਲੋਕਾਂ ਪਿੱਛੇ ਇੱਕ ਡਾਕਟਰ ਹੈ ਜੀ, ਔਰ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਡਾਕਟਰ ਜਾ ਰਹੇ ਹੈ, ਅਤੇ ਸਾਡੇ 50,000 ਦੀ ਆਬਾਦੀ ਪਿੱਛੇ ਵੀ ਇੱਕ ਡਾਕਟਰ ਨਹੀਂ। ਸਾਡੇ ਇੱਥੇ ਤੁਸੀਂ ਦੇਖ ਲਓ ਕਿਹੜਾ ਹਸਪਤਾਲ, ਸਰਕਾਰੀ ਹਸਪਤਾਲ ਇੱਥੇ ਰਜਿੰਦਰਾ ਹਸਪਤਾਲ ਫਰੀਦਕੋਟ ਹੈ, ਯਾਨੀ ਘੱਟੋ ਘੱਟ ਜਿਹੜਾ ਹੈਗਾ 7 ਜ਼ਿਲ੍ਹਿਆਂ ਵਾਸਤੇ ਇੱਕ ਹਸਪਤਾਲ ਹੈ। ਇਸ ਕਰਕੇ ਮਤਲਬ ਜੇ ਸਰਕਾਰ ਸੰਸੀਅਰ ਹੈਗੀ ਹੈ, ਸੁਹਿਰਦ ਹੈਗੀ ਹੈ ਲੋਕਾਂ ਪ੍ਰਤੀ ਸੋਚਦੀ ਹੈ, ਤਾਂ ਉਹਨਾਂ ਨੂੰ ਸਿਹਤ ਦਾ ਬਜਟ ਬਣਾਉਣਾ ਚਾਹੀਦਾ, ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ ਚਾਹੀਦੀਆਂ। ਅਤੇ ਲੋਕ ਜਿਹੜੇ ਹੈਗੇ ਆ, ਹੁਣ ਜੇ ਤੁਸੀਂ ਉਹਨਾਂ ਨੂੰ ਡਰਾ ਡਰਾ ਕੇ ਅੰਦਰ ਵੜੋਗੇ ਤਾਂ ਉਹਨਾਂ ਦੇ ਬੱਚੇ ਨੇ ਉਹ ਆਪ ਨੇ ਕਿੱਥੋਂ ਗੁਜ਼ਾਰਾ ਕਰਨਗੇ ਜੀ, ਭੁੱਖੇ ਮਰਨਗੇ ਉਹ। ਅੱਜ ਹੀ ਮੈਂ ਇੱਕ ਅੰਕੜੇ ਪੜ੍ਹ ਰਿਹਾ ਸੀਗਾ, ਆਹ ਪਿਛਲੇ ਮਹੀਨੇ ਦੇ ਵਿੱਚ, ਯਾਨੀ ਅਪ੍ਰੈਲ ਦੇ ਵਿੱਚ ਹੀ ਦੇਸ਼ ਦੇ ਅੰਦਰ 10 ਕਰੋੜ ਲੋਕਾਂ ਦੀਆਂ ਬਾਈ ਜੀ ਜਿਹੜੀਆਂ ਨੌਕਰੀਆਂ ਚਲੀਆਂ ਗਈਆਂ, 23 ਕਰੋੜ ਲੋਕ ਗਰੀਬੀ ਰੇਖਾ ਤੋਂ ਹੇਠਾਂ ਚਲੇ ਗਏ ਆਹ ਦੋਵਾਂ ਮਹੀਨਿਆਂ ਦੇ ਵਿੱਚ। ਯਾਨੀ ਇੱਥੋਂ ਤੱਕ ਹੋ ਗਿਆ ਕਿ ਬਿਹਾਰ ਦੇ ਵਿੱਚ ਅਤੇ ਹੋਰਾਂ ਸੂਬਿਆਂ ਦੇ ਵਿੱਚ ਬਾਰਡਰ ਪ੍ਰਣਾਲੀ ਜਿਹਨੂੰ ਕਹਿੰਦੇ ਨਾ, ਪੁਰਾਣਿਆਂ ਸਮੇਂ ਦੇ ਵਿੱਚ ਹੁੰਦੀ ਸੀ ਵੀ ਆਹ ਕਣਕ ਲੈ ਲਓ, ਦੁੱਧ ਗੱਟੇ ਦੇ ਦੁੱਧ ਦੇ ਦਿਓ, ਕਣਕ ਲੈ ਲਓ, ਯਾਨੀ ਲੋਕਾਂ ਕੋਲ ਪੈਸਾ ਮੁੱਕ ਗਿਆ। ਆਹ ਤੁਸੀਂ ਅਖਬਾਰ ਪੜ੍ਹ ਲਓ, ਅੱਜ ਦਾ ਪੜ੍ਹ ਲਓ, ਦੁਕਾਨਦਾਰ ਖੁਦਕੁਸ਼ੀਆਂ ਕਰ ਰਹੇ ਆ, ਤਾਂ ਇਹ ਬੁਰਾ ਹਾਲ ਹੈ। ਸੋ ਅਸੀਂ ਇਸ ਕਰਕੇ ਜਿਹੜਾ ਸੰਯੁਕਤ ਮੋਰਚੇ ਨੇ ਫੈਸਲਾ ਲਿਆ ਵੀ ਇਹ ਕੋਈ ਲੋਕਡਾਊਨ ਮਸਲੇ ਦਾ ਹੱਲ ਨਹੀਂ ਹੈ, ਲੋਕਡਾਊਨ ਹੱਲ ਨਹੀਂ ਹੈ, ਲੋਕਾਂ ਨੂੰ ਪ੍ਰੋਪਰ ਸਹੂਲਤਾਂ ਦਿੱਤੀਆਂ ਜਾਣ, ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰਾਏ ਜਾਣ। ਇਸ ਕਰਕੇ ਜੇ ਤੁਸੀਂ ਸਿੱਧਾ ਹੀ ਕਹਿੰਦਾ ਚਲੋ ਜੀ ਜਿਹੜਾ ਹੈਗਾ ਉਹ ਘਰਾਂ 'ਚ ਵੜ ਜਾਓ, ਅਸੀਂ ਲੋਕਡਾਊਨ ਲਾਤਾ, ਅਸੀਂ ਸਮਝਦੇ ਹਾਂ ਕਿ ਇਹ ਸਾਰਾ ਕੁਝ ਇਸ ਕਰਕੇ ਕੀਤਾ ਜਾ ਰਿਹਾ ਕਿ ਕਰੋਨਾ ਦੀ ਆੜ ਦੇ ਵਿੱਚ ਜਿਹੜਾ ਬਹੁਤ ਵੱਡਾ, ਜਿਹਨੂੰ ਦੁਨੀਆ ਭਰ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਪਤਾ ਹੈ, ਵਰਲਡ ਲੈਵਲ 'ਤੇ ਜਿਹੜਾ ਸੰਘਰਸ਼ ਚੱਲ ਰਿਹਾ ਉਹਨੂੰ ਫੇਲ ਕਰਨ ਦੇ ਜਿਹੜੇ ਸਰਕਾਰ ਦੇ ਇਰਾਦੇ ਨੇ ਕਿ ਲੋਕਾਂ ਨੂੰ ਡਰਾ ਧਮਕਾ ਕੇ ਜਿਹੜਾ ਹੈਗਾ ਘਰਾਂ 'ਚ ਵਾੜਿਆ ਜਾਵੇ, ਅਤੇ ਜਿਹੜਾ ਕਿਸਾਨ ਅੰਦੋਲਨ ਹੈ ਦੁਨੀਆ ਭਰ ਦੀ ਨਜ਼ਰ 'ਚ ਇਸ ਅੰਦੋਲਨ 'ਤੇ, ਉਹਨੂੰ ਕਿੱਦਾਂ ਨਾ ਕਿੱਦਾਂ ਜਿਹੜਾ ਉਹ ਫੇਲ ਕੀਤਾ ਜਾਵੇ। ਇਸ ਇਸ਼ੂ ਨੂੰ ਲੈ ਕੇ, ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਉਹ ਲਗਾਤਾਰ ਲੋਕਾਂ ਨੂੰ ਡਰਾ ਧਮਕਾਇਆ ਜਾ ਰਿਹਾ। ਸਾਡੀ ਇਸ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ ਜਾ ਕੇ ਦੁਕਾਨਾਂ ਜਿਹੜੀਆਂ ਖੁਲਾਈਆਂ ਜਾਣ, ਲੋਕਾਂ 'ਚ ਜਿਹੜੀ ਅੰਦਰ ਦਹਿਸ਼ਤ ਪਈ ਹੈ, ਡਰ ਪਿਆ, ਉਹਨੂੰ ਤੋੜਿਆ ਜਾਵੇ, ਤਾਂ ਲੋਕਾਂ ਨੂੰ ਜਿਹੜਾ ਹੈਗਾ ਉਹ ਬਾਹਰ ਕੱਢਿਆ ਜਾਵੇ। ਹਾਂ, ਅਸੀਂ ਇਹ ਨਹੀਂ ਕਹਿੰਦੇ ਕਿ ਬਿਮਾਰੀ ਨਹੀਂ ਹੈ। ਸਰ, ਜੇਕਰ ਦੁਕਾਨਦਾਰ ਤੁਹਾਡੇ ਕਹਿ ਦੇ ਦੁਕਾਨਾਂ ਨਹੀਂ ਖੋਲਦੇ, ਉਸ ਤੋਂ ਅੱਗੇ ਤੁਹਾਡੇ ਜਥੇਬੰਦੀ ਕੀ ਮਤਲਬ ਮੋੜ ਲਓਗੇ? ਦੇਖੋ ਜੀ, ਅਸੀਂ ਤਾਂ ਦੇਖੋ ਕਿਸੇ ਨੂੰ ਸਮਝਾ ਸਕਦੇ ਹਾਂ, ਹੁਣ ਗਾਂਹ ਤਾਂ ਦੇਖੋ ਅਸੀਂ ਲੋਕਾਂ ਨੂੰ ਚੇਤਨ ਕਰ ਸਕਦੇ ਹਾਂ, ਸਾਡਾ ਇਹ ਫਰਜ਼ ਬਣਦਾ, ਅਸੀਂ ਦੁਕਾਨਦਾਰਾਂ ਨੂੰ ਸਮਝਾਵਾਂਗੇ, ਉਹਨਾਂ ਨੂੰ ਕਹਾਂਗੇ ਮਿੱਤਰ ਪਿਆਰਿਓ ਕਿ ਜਿਹੜੇ ਕਾਨੂੰਨ ਨੇ ਇਹ ਇਕੱਲੇ, ਦੇਖੋ ਕਾਨੂੰਨਾਂ ਦੀ ਗੱਲ ਵੀ ਕਰਾਂਗੇ ਕਿ ਇਹ ਕਾਨੂੰਨ ਇਕੱਲੇ ਕਿਸਾਨ ਨੂੰ ਵੀ ਮਾਰਨਗੇ, ਇਹ ਤੁਸੀਂ ਦੁਕਾਨਦਾਰ ਵੀ ਨਹੀਂ ਬਚਣਾ ਇੱਥੇ, ਕਿਉਂਕਿ ਕਿਸਾਨੀ ਨਾਲ ਸਾਰਾ ਕੁਛ ਹੈ। ਔਰ ਤੁਹਾਨੂੰ ਹੋਰ ਦੱਸ ਦਈਏ ਕਿ ਜਿਹੜੇ ਕਾਨੂੰਨ ਨੇ ਇਹ ਕਾਨੂੰਨ ਜੇ ਲਾਗੂ ਹੁੰਦੇ ਨਾ, ਤਾਂ ਉਦੋਂ ਗਾਂਹ ਬੜੇ ਕਾਨੂੰਨ ਆ ਰਹੇ ਹੈ ਕਿ ਇਹਨਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਵਾਲਮਾਰਟ ਵਰਗੇ, ਬਾਨੀ ਡਾਨੀ ਵਰਗੇ ਮਾਲ ਖੁੱਲ ਰਹੇ ਹੈ, ਔਰ ਜਿੱਥੇ ਉਹਨਾਂ ਦੇ ਮਾਲ ਖੁੱਲ੍ਹ ਗਏ ਦੁਕਾਨਦਾਰ ਨੇ ਬਚਣਾ ਨਹੀਂ ਹੈਗਾ। ਸਰ, ਤਾਂ ਦੁਕਾਨਦਾਰਾਂ ਵੱਲੋਂ ਤੁਹਾਨੂੰ ਕੀ ਹੈ ਜੇ ਸਮਰਥਨ ਦੇ ਰਹੇ ਕੁਛ? ਦੇਖੋ ਜੀ, ਅਸੀਂ ਤਾਂ ਬੇਨਤੀ ਕੀਤੀ ਹੈ, ਜਿਹੜਾ ਸੱਦਾ ਦਿੱਤਾ ਹੈਗਾ ਖੁੱਲ੍ਹੇ ਰੂਪ ਦੇ ਵਿੱਚ, ਕਿਉਂਕਿ ਪ੍ਰੋਗਰਾਮ ਹੀ ਦੁਕਾਨਦਾਰਾਂ ਦਾ ਹੈਗਾ, ਤਾਂ ਦੁਕਾਨਦਾਰ ਜਿਹੜੇ ਹੈਗੇ ਆ ਉਹਨਾਂ ਨੂੰ ਮਤਲਬ ਬਿਲਕੁਲ ਸੋਚਣਾ ਚਾਹੀਦਾ। ਜੇ ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਸੰਯੁਕਤ ਮੋਰਚਾ ਕਾਲ ਦੇ ਰਿਹਾ, ਹੁਣ ਤੱਕ ਦਾ ਰਿਕਾਰਡ ਤਾਂ ਇਹੀ ਰਿਹਾ ਕਿ ਜੇ ਸੰਯੁਕਤ ਮੋਰਚੇ ਨੇ ਕੋਈ ਕਾਲ ਦਿੱਤੀ ਹੈ ਬਾਜ਼ਾਰ ਬੰਦ ਕਰੋ, ਤਾਂ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ, ਬਾਜ਼ਾਰ ਹਮੇਸ਼ਾ ਬੰਦ ਰਹੇ ਹੈ। ਅੱਜ ਜੇ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਬਾਜ਼ਾਰ ਖੋਲ੍ਹੋ, ਤਾਂ ਉਹਨਾਂ ਨੂੰ ਖੋਲ੍ਹਣੇ ਚਾਹੀਦੇ ਨੇ, ਸਾਡੀ ਤਾਂ ਇਹੀ ਜਿਹੜੀ ਹੈ ਅਪੀਲ। ਚਲੋ, ਕੀ ਨਾਮ ਹੈ ਜੀ? ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਂ ਦਾ ਜ਼ਿਲ੍ਹਾ ਜਨਰਲ ਸਕੱਤਰ ਗੁਰਭਗਤ ਸਿੰਘ ਭਲਾਈਆ। ਗੁਰਭਗਤ ਜੀ, ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਦੁਕਾਨਦਾਰਾਂ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ? ਅੱਜ ਜੋ ਸੰਯੁਕਤ ਮੋਰਚਾ ਭਾਰਤ ਪੱਧਰ 'ਤੇ ਜੋ ਬਣਿਆ, ਉਹਦੇ ਸੱਦੇ 'ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਂ ਨੇ ਤਾਲਮੇਲ, ਅਤੇ ਇੱਥੋਂ ਦੇ ਮੁਕਤਸਰ ਸ੍ਰੀ ਮੁਕਤਸਰ ਸਾਹਿਬ ਅੱਜ ਅਸੀਂ ਜੋ ਫੈਸਲਾ
ਇਕੱਠਾ ਕੀਤਾ ਸੀਗਾ ਸਾਰੀਆਂ ਜਥੇਬੰਦੀਆਂ ਨਾਲ ਭਰਾਤਰੀ ਜਥੇਬੰਦੀਆਂ ਨਾਲ ਮਿਲ ਕੇ ਦੁਕਾਨਦਾਰਾਂ ਨਾਲ ਮਿਲ ਕੇ ਅਸੀਂ ਸ਼ਹਿਰ ਵਾਸੀਆਂ ਨੂੰ ਦੱਸਾਂਗੇ ਅਤੇ ਦੁਕਾਨਦਾਰਾਂ ਨਾਲ ਜੋੜ ਕੇ ਅਤੇ ਮੁਜ਼ਾਹਰਾ ਕਰਾਂਗੇ ਅਤੇ ਉਹ ਅਸੀਂ ਤਿਆਰੀ ਕਰ ਰਹੇ ਹਾਂ ਸੋ ਇੱਥੇ ਬੋਲ ਕੇ ਸਾਡੇ ਬੁਲਾਰੇ ਬੋਲੀ ਜਾ ਰਹੇ ਆ ਇੱਥੋਂ ਅਸੀਂ ਜਿਹੜਾ ਰੂਟ ਬਣਾਇਆ ਅਸੀਂ ਬੱਸ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਬੱਸ ਅੱਡੇ 'ਤੇ ਪਹੁੰਚ ਕੇ ਅਸੀਂ ਇਹ ਅੱਜ ਦੀ ਸਮਾਪਤੀ ਕਰਾਂਗੇ ਅਸੀਂ ਸਮਝਦੇ ਹਾਂ ਕਿ ਜੋ ਪੰਜਾਬ ਸਰਕਾਰ ਨੇ ਅਤੇ ਹਰਿਆਣਾ ਸਰਕਾਰ ਨੇ ਲਾਕਡਾਊਨ ਲਾ ਤਾ ਹੋਰ ਸਟੇਟਾਂ ਵੀ ਇਹਦੀ ਤਿਆਰੀ ਕਰ ਰੱਖੀ ਹੈ ਸੋ ਇਹ ਜਿਹੜਾ ਕਰੋਨਾ ਬਿਮਾਰੀ ਹੈ ਇਹ ਮਹਾਂ ਬਿਮਾਰੀ ਇਹ 2020 ਦੇ ਵਿੱਚ ਹੀ ਆ ਗਈ ਸੀ ਉਦੋਂ ਸਾਡੀ ਜਿਹੜੀ ਕੇਂਦਰ ਸਰਕਾਰ ਸੀ ਉਹਨੇ ਜਿਹੜੇ ਇਹਦੇ ਪੂਰੇ ਪ੍ਰਬੰਧ ਕਰਨੇ ਸੀਗੇ ਜਾਂ ਵੈਂਟੀਲੇਟਰ ਜਾਂ ਆਕਸੀਜਨ ਜਾਂ ਜਿਹੜੀਆਂ ਦਵਾਈਆਂ ਉਹਨਾਂ ਦਾ ਪ੍ਰਬੰਧ ਤਾਂ ਕੀ ਕਰਨਾ ਜਿਹੜੀਆਂ ਕਿੱਟਾਂ ਵਗੈਰਾ ਬਾਹਰੋਂ ਆਈਆਂ ਸੀਗੀਆਂ 10 ਲੱਖ ਦੇ ਕਰੀਬ ਉਹ ਇਹਨਾਂ ਨੇ ਇੱਕ ਘਪਲਾ ਵੀ ਹੋਇਆ ਉਹਦੇ 'ਚ ਅਤੇ ਇਹਨਾਂ ਨੇ ਵਾਪਸ ਕਰਤੀਆਂ ਵੱਡੀ ਪੱਧਰ 'ਤੇ ਬਾਹਰਲੇ ਮੁਲਕਾਂ ਨੂੰ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਇਹੋ ਜਿਹੀ ਬਿਮਾਰੀ ਨੂੰ ਖਤਮ ਕਰਨ ਵਾਲੀਆਂ ਉਹ ਦਵਾਈਆਂ ਬਾਹਰ ਭੇਜੀਆਂ ਗਈਆਂ ਸਰ ਇੱਕ ਜਿਹੜਾ ਸਰਕਾਰ ਵੱਲੋਂ ਡੀ ਸੀ ਨੂੰ ਆਰਡਰ ਦਿੱਤੇ ਗਏ ਕਿ ਆਪਦੇ ਜ਼ਿਲ੍ਹੇ ਦੇ ਫੈਸਲੇ ਖੁਦ ਲੈ ਸਕਦੇ ਉਹਦੇ ਬਾਰੇ ਕੀ ਕਹਿੰਦੇ ਅੱਜ ਜੋ ਇਹ ਸਾਰੇ ਜ਼ਿਲ੍ਹਿਆਂ 'ਤੇ ਖੁਦ ਫੈਸਲੇ ਵਾਲੀ ਗੱਲ ਆਈ ਹੈ ਇਹ ਸਾਡੀਆਂ ਜਿੰਨੀਆਂ ਦੁਕਾਨਦਾਰਾਂ ਨੇ ਜਿੰਨਾ ਸ਼ਹਿਰਾਂ ਦੇ ਵਿੱਚ ਰੌਲਾ ਪਾਇਆ ਪੰਜਾਬ ਦੇ ਵਿੱਚ ਰੌਲਾ ਪਾਇਆ ਸੋ ਇਸ ਗੱਲ ਨੂੰ ਕੈਪਟਨ ਸਰਕਾਰ ਨੂੰ ਸੋਚਣਾ ਪਿਆ ਕਿ ਹਰੇਕ ਜ਼ਿਲ੍ਹੇ ਦੇ ਡੀ ਸੀ ਜਿਹੜੇ ਉਹ ਆਪਦੇ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰਬੰਧ ਕਰਨ ਕਿਹੋ ਜਿਹੀ ਬਿਮਾਰੀ ਹੈ ਕਿਹੋ ਜਿਹੀਆਂ ਹਾਲਤਾਂ ਹੈ ਉਹ ਹਾਲਤਾਂ ਮੁਤਾਬਕ ਇੱਥੇ ਵੀ ਡੀ ਸੀ ਜੋ ਮੁਕਤਸਰ ਨੇ ਜਾਂ SDM ਨੇ ਇੱਥੋਂ ਦੇ ਦੁਕਾਨਦਾਰਾਂ ਨਾਲ ਅਸੀਂ ਕੱਲ੍ਹ ਸੁਣਿਆ ਵੀ ਮੀਟਿੰਗ ਕੀਤੀ ਹੈ ਹਾਲਾਂਕਿ ਸਾਨੂੰ ਜਥੇਬੰਦੀਆਂ ਕਿਸੇ ਧਿਰ ਨੂੰ ਨਹੀਂ ਸੱਦਿਆ ਗਿਆ ਸਾਨੂੰ ਇਤਰਾਜ਼ ਵੀ ਹੈ ਅਤੇ ਉਹਨਾਂ ਨਾਲ ਇਹ ਚਾਹੇ ਡਰਾ ਕੇ ਜਾਂ ਉਹਨਾਂ ਦੇ ਜਾਂ ਦੁਕਾਨਦਾਰੀ ਪ੍ਰਸ਼ਾਸਨ ਦੀ ਗੱਲ ਨਹੀਂ ਛੱਡਦੇ ਗਏ ਉਸ ਮੁਤਾਬਕ ਇਹ SDM ਨਾਲ ਮੀਟਿੰਗ ਕੀਤੀ ਡੀ ਸੀ ਨਾਲ ਕੀਤੀ ਅਤੇ ਉਹਨਾਂ ਨੇ ਸਮਝ ਲਿਆ ਵੀ ਹੁਣ ਸਾਡਾ ਕੋਈ ਹੱਲ ਹੋ ਜੂਗਾ ਇਹਨਾਂ ਨੇ ਕਹਿ ਤਾ ਵੀ ਸੋਮਵਾਰ ਤੋਂ ਜਿਹੜੀਆਂ ਦੁਕਾਨਾਂ ਦੀ ਜਿਹੜੀ ਆਗਿਆ ਦਿੱਤੀ ਜਾਊਗੀ 9 ਵਜੇ ਤੋਂ 3:30 ਵਜੇ ਤੱਕ ਸਰ ਇੱਕ ਤੁਹਾਡੇ ਜਥੇਬੰਦੀ ਨੂੰ ਤੁਸੀਂ ਦੁਕਾਨਦਾਰਾਂ ਦੇ ਹੱਕ 'ਚ ਸਮਰਥਨ ਕਰ ਰਹੇ ਹੋ ਪਰ ਵਪਾਰ ਮੰਡਲ ਵੱਲੋਂ ਕਿੰਨਾ ਕੁ ਤੁਹਾਡਾ ਸਮਰਥਨ ਦੇ ਰਿਹਾ ਇਹ ਵਪਾਰ ਮੰਡਲ ਨਾਲ ਜਿਹੜੀ ਜਿੱਥੋਂ ਤੱਕ ਪਹਿਲਾਂ ਗੱਲ ਹੋਈ ਸੀ ਕਿ ਉਹਨਾਂ ਨੇ ਸਾਨੂੰ ਰਿਸਪੌਂਸ ਦਿੱਤਾ ਸੀਗਾ ਵੀ ਅਸੀਂ ਮੀਟਿੰਗ ਦੇ ਵਿੱਚ ਵੀ ਆਵਾਂਗੇ ਅਤੇ ਮੁਜ਼ਾਹਰੇ ਦੇ ਵਿੱਚ ਵੀ ਸ਼ਾਮਿਲ ਹੋਵਾਂਗੇ ਪਰ ਬਿਮਾਰੀ ਕਰਕੇ ਵੀ ਅਤੇ ਪ੍ਰਸ਼ਾਸਨ ਨੇ ਉਹਨਾਂ 'ਤੇ ਦਬਾਅ ਪਾਇਆ ਕਿ ਵੀ ਤੁਸੀਂ ਦੁਕਾਨਾਂ ਜਿਹੜੀਆਂ ਸ਼ਹਿਰ ਦੇ ਵਿੱਚ ਇਸ ਟਾਈਮ ਤੱਕ ਬੰਦ ਰੱਖਣੀਆਂ ਉਹਨਾਂ ਨੂੰ ਫਰਮਾਨ ਜਾਰੀ ਕਰਤੇ ਵੀ ਮੁਜ਼ਾਹਰੇ ਜਾਂ ਕੋਈ ਹੋਰ ਬਿਮਾਰੀ ਕਰਕੇ ਵੀ ਇਹ ਨਾ ਕਰੋ ਉਸ ਪ੍ਰੈਸ਼ਰ 'ਚ ਉਹ ਸਾਡੇ ਨਾਲ ਉਹਨਾਂ ਨੇ ਕਿਹਾ ਸੀ ਵਾਅਦਾ ਕੀਤਾ ਸੀ ਪਰ ਅੱਜ ਉਹ ਇਹਨਾਂ ਮਜਬੂਰੀਆਂ ਕਰਕੇ ਨਹੀਂ ਪਹੁੰਚ ਸਕੇ ਪਰ ਫਿਰ ਵੀ ਅਸੀਂ ਇਹ ਦੁਕਾਨਾਂ ਖੁਲਾਉਣ 'ਚ ਉਹਨਾਂ ਦੇ ਨਾਲ ਹਰ ਟਾਈਮ ਖੜ੍ਹੇ ਹਾਂ ਅਤੇ ਖੜ੍ਹੇ ਰਹਾਂਗੇ ਉਹਨਾਂ ਨਾਲ ਮੀਟਿੰਗਾਂ ਵੀ ਕਰਾਂਗੇ ਗਾਂਹ ਵਾਸਤੇ ਗਾਂਹ ਸਰਕਾਰ ਤੋਂ ਸਾਡੀ ਮੰਗ ਵੀ ਹੈ ਕਿ ਦੁਕਾਨਦਾਰ ਜਾਂ ਫੜੀ ਵਾਲਾ ਹੈ ਜਾਂ ਕੋਈ ਰੇਹੜੀ ਵਾਲਾ ਹੈ ਉਹਨਾਂ ਦਾ ਮੁੜ ਵਸੇਵੇ ਵਾਸਤੇ ਜੇ ਕਰੋਨਾ ਬਿਮਾਰੀ ਆ ਉਹਨਾਂ ਰਾਸ਼ਨਾਂ ਦਾ ਪ੍ਰਬੰਧ ਜਾਂ ਕੋਈ ਬਦਲਵਾਂ ਉਹਦਾ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ ਉਹਨੂੰ ਕੋਈ ਪੈਸਾ ਮੁਹੱਈਆ ਕੀਤਾ ਜਾਵੇ ਤਾਂ ਹੀ ਉਹ ਘਰੇ ਬੈਠ ਸਕਦੇ ਜੇਕਰ ਦੁਕਾਨਦਾਰ ਦੁਕਾਨਾਂ ਤੁਹਾਡੇ ਕਹੇ 'ਤੇ ਨਹੀਂ ਖੋਲ੍ਹਦੇ ਪ੍ਰਸ਼ਾਸਨ ਦੇ ਕਹੇ 'ਤੇ ਬੰਦ ਰੱਖਦੇ ਫਿਰ ਉਹਦੇ 'ਚ ਅੱਗੇ ਉਹਨਾਂ ਦਾ ਸਮਾਂ ਕੀ ਲਿਆਓਗੇ ਤੁਸੀਂ ਉਹਦੇ 'ਤੇ ਅਸੀਂ ਤਾਂ ਪ੍ਰੇਰ ਹੀ ਸਕਦੇ ਹਾਂ ਆਵਾਜ਼ ਹੀ ਉਠਾ ਸਕਦੇ ਹਾਂ ਜੇ ਉਹ ਦੁਕਾਨਦਾਰ ਸਾਡਾ ਸਹਿਯੋਗ ਨਹੀਂ ਦਿੰਦੇ ਫਿਰ ਅਸੀਂ ਜਬਰੀ ਤਾਂ ਕਿਸੇ ਤੋਂ ਖੁਲਵਾ ਨਹੀਂ ਸਕਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।